ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦਾ ਚੱਕਾ ਜਾਮ ਕਰਕੇ ਆਪਣੀਆਂ ਮੰਗਾਂ ਨੂੰ ਲੈ ਕੇ ਪੂਰਨ ਹੜਤਾਲ ਕੀਤੀ ਗਈ। ਜਿੱਥੇ ਇਸ ਹੜਤਾਲ ਦਾ ਅਸਰ ਪੂਰੇ ਪੰਜਾਬ ਵਿੱਚ ਦੇਖਣ ਨੂੰ ਮਿਲਿਆ, ਉੱਥੇ ਹੀ ਜ਼ੀਰਾ ਸ਼ਹਿਰ ਦੇ ਬੱਸ ਅੱਡੇ ਦੇ ਵਿੱਚ ਵੀ ਤੁਸੀਂ ਇਸ ਹੜਤਾਲ ਦਾ ਅਸਰ ਦੇਖ ਸਕਦੇ ਹੋ। ਜ਼ੀਰੇ ਬੱਸ ਅੱਡੇ ਦੇ ਵਿੱਚ ਅੱਜ ਕੋਈ ਵੀ ਬੱਸ ਐਂਟਰ ਨਹੀਂ ਹੋਈ, ਜਿਸ ਕਰਕੇ ਸਵਾਰੀਆਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਵੀ ਕਰਨਾ ਪਿਆ। ਸਾਡੀ ਸਾਂਝੀ ਐਕਸ਼ਨ ਕਮੇਟੀ ਦੇ ਸੱਦੇ 'ਤੇ ਅੱਜ ਹੜਤਾਲ ਆ ਜੀ ਸਾਡੀ ਪੂਰੇ ਪੰਜਾਬ ਦੇ ਵਿੱਚ 100% ਸਾਡੀ ਹੜਤਾਲ ਆ ਜੀ ਅੱਜ। ਸਾਡਾ ਮਕਸਦ ਨਹੀਂ ਗਾ ਵੀ ਆਮ ਪਬਲਿਕ ਨੂੰ ਖਰਾਬ ਕਰੀਏ, ਪਰ ਸਾਡੀ ਮਜਬੂਰੀ ਆ, ਸਰਕਾਰ ਸੁੱਤੀ ਹੋਈ ਆ ਜੀ, ਸਾਡੀ ਕੋਈ ਨਹੀਂ ਮੰਗ ਮੰਨਣ ਨੂੰ ਤਿਆਰ ਨਹੀਂ ਸਰਕਾਰ। ਅਸੀਂ ਅੱਕੇ ਹੋਏ, ਅਸੀਂ ਇਸ ਰਾਹ 'ਤੇ ਸੰਘਰਸ਼ ਦੇ ਰਾਹ 'ਤੇ ਤੁਰੇ ਹਾਂ ਜੀ, ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ 10 ਸਾਲ ਤੋਂ ਕੱਚੇ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਆ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਸਾਡੀਆਂ ਜਿਹੜੀਆਂ ਬਰਾਬਰ ਕੰਮ ਬਰਾਬਰ ਤਨਖਾਹ ਦਾ ਫੈਸਲਾ ਜੋ ਸੁਪਰੀਮ ਕੋਰਟ ਦਾ ਉਹ ਲਾਗੂ ਕੀਤਾ ਜਾਵੇ, ਜਿਹੜੀਆਂ ਵਰਕਰਾਂ ਦੇ ਨਜਾਇਜ਼ ਕੰਡੀਸ਼ਨਾਂ ਲਾ ਕੇ ਸਾਡੇ ਵਰਕਰ ਬਾਹਰ ਕੱਢੇ ਹੋਏ ਆ ਉਹਨਾਂ ਨੂੰ ਵਾਪਸ ਲਿਆ ਜਾਵੇ ਮਹਿਕਮੇ ਦੇ ਵਿੱਚ, ਅਤੇ ਅਸੀਂ ਸਰਕਾਰ ਤੋਂ ਪੋਲ ਜੋਰ ਮੰਗ ਕਰਦੇ ਹਾਂ ਵੀ ਸਾਡੀਆਂ ਜੋ ਜਾਇਜ਼ ਮੰਗਾਂ ਉਹ ਮੰਨੀਆਂ ਜਾਣ, ਅਤੇ ਜੇ ਸਰਕਾਰ ਨੇ ਸਾਡੀ ਇਹ ਕੋਈ ਵੀ ਮੰਗ ਨਾ ਮੰਨੀ ਤਾਂ ਅਸੀਂ ਇਸ ਤੋਂ ਅੱਗੇ ਹੋਰ ਵੀ ਤਿੱਖਾ ਸੰਘਰਸ਼ ਕਰਨ ਲਈ ਤਿਆਰ ਹਾਂ ਜੀ। ਹਾਂਜੀ, ਹੋਰ ਕੀ ਮੰਗਾਂ ਨੇ ਤੁਹਾਡੀਆਂ? ਹੋਰ ਮੰਗਾਂ ਜੀ ਸਾਡੀਆਂ ਜੋ ਜਿਹੜੀਆਂ ਪਨ ਬੱਸ ਦੇ ਵਿੱਚ ਕਰਜ਼ਾ ਮੁਕਤ ਹੋਈਆਂ ਬੱਸਾਂ ਰੋਡਵੇਜ਼ ਸ਼ਾਮਲ ਕੀਤੀਆਂ ਜਾਣ, ਅਤੇ ਜੋ ਵੀ ਰੋਡਵੇਜ਼ ਵਾਲੇ ਸਾਡੇ ਮਹਿਕਮੇ ਦੇ ਰੂਲ ਆ ਉਹ ਸਾਡੇ ਪਨ ਬੱਸ 'ਤੇ ਵੀ ਲਾਗੂ ਕੀਤੇ ਜਾਣ। ਸਵਾਰੀ ਦੀ ਜ਼ਿੰਮੇਵਾਰੀ ਹੋਵੇ ਟਿਕਟ ਦੀ, ਜੋ ਵੀ ਆਮ ਜਿਹੜਾ ਠੇਕੇਦਾਰ ਰਲ ਕੇ ਜਿਹੜਾ ਭ੍ਰਿਸ਼ਟਾਚਾਰ ਕਰੀ ਜਾਂਦਾ ਸਰਕਾਰ ਨਾਲ ਮਿਲ ਕੇ, ਉਹ ਬੰਦ ਹੋਣਾ ਚਾਹੀਦਾ। ਵਰਕਰਾਂ ਦਾ ਜਿਹੜਾ ਸ਼ੋਸ਼ਣ ਕਰ ਰਹੀ ਹੈ ਸਰਕਾਰ ਉਹ ਬੰਦ ਹੋਣਾ ਚਾਹੀਦਾ ਜੀ। ਇਹ ਕਿੰਨੇ ਚਿਰ ਤੋਂ ਮੰਗਾਂ ਲਟਕ ਰਹੀਆਂ ਜੀ? ਇਹ ਮੰਗਾਂ ਜੀ ਕਾਫੀ 10 ਸਾਲ ਤੋਂ ਹੀ ਹੋ ਗਿਆ ਜੀ। ਪਹਿਲਾਂ ਬਾਦਲ ਸਰਕਾਰ ਲਾਰੇ ਲੱਪੇ ਲਾਈ ਗਈ ਆ, ਹੁਣ ਕੈਪਟਨ ਸਰਕਾਰ ਆ ਗਈ, ਇਹ ਲਾਰੇ ਲੱਪੇ ਲਾਉਣ ਡਿਆ ਜੀ। ਤੁਹਾਨੂੰ ਕੀ ਲੱਗਦਾ ਕਿ ਆਪਣਾ ਇਹ ਮਸਲਾ ਹੱਲ ਕੋਈ ਹੋਵੇਗਾ, ਕੋਈ ਆਪਣੀ ਗੱਲਬਾਤ ਸੁਣੇਗਾ? ਕਿੰਨਾ ਚਿਰ ਆਪਣੀ ਹੜਤਾਲ ਚੱਲ ਸਕਦੀ ਹੈ? ਸਰ ਅੱਜ ਤਾਂ ਸਾਡੀ 1 ਦਿਨ ਦੀ ਆ ਹੜਤਾਲ, ਅਤੇ ਜੇ ਸਰਕਾਰ ਫਿਰ ਹੁਣ ਕੰਮ ਕਰਨੀ ਨੀਤ ਤੋਂ ਜਾਗੀ ਅਤੇ ਅਸੀਂ ਇਸ ਤੋਂ ਅੱਗੇ ਹੋਰ ਵੀ ਸੰਘਰਸ਼ ਕਰਨ ਨੂੰ ਤਿਆਰ ਬੈਠੇ ਜੀ। ਅਤੇ ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਸਮੇਂ ਸਮੇਂ ਦੇ ਆ ਕੇ ਸਾਰ ਲੈਂਦੇ ਆ ਵੀ ਸਰਕਾਰਾਂ ਦਾ ਸਾਡੀਆਂ ਸੁੱਤੀਆਂ ਹੋਈਆਂ, ਇਹਨਾਂ ਨੇ ਤਾਂ ਕੋਈ ਸਾਡੀ ਗੱਲ ਸੁਣਨੀ ਨਹੀਂ। ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਮੇਂ ਸਮੇਂ ਦੇ ਸਾਡੇ ਕੋਲ ਆਉਂਦੇ ਆ, ਸਾਨੂੰ ਪੁੱਛਦੇ ਆ ਅਤੇ ਸਾਡੀ ਸਰਕਾਰ ਤੱਕ ਗੱਲ ਪਹੁੰਚਾਉਂਦੇ ਆ।